یا رب محمد و آل محمد واجل فرج آل محمد اللہم صلی علی محمد و آل محمد مل کے صلوات پڑھو آل محمد فرش ادا دی قبولیت واسطے بار دیگر صلوات نعرہ تکبیر سارے ساتھ دیو بھائی نعرہ تکبیر نعرہ رسالت نعرہ رسالت نعرہ حیدری حق دا امام یا علی ولی بلو حیدری یا علی علیہ السلام عزت سعادت صلوات حاضرین مجلس سب تو پہلے دعا ہے بادشاہ حسین توڑیاں ڈیوٹیاں قبول فرمائیں مولا سنگرین اس بار گانو آباد و شاد رکھے جنہیں مومن بیمار ہیں مولا صحت دے وے جنہیں بے اولاد ہیں مولا زندگی علی ماتمی پتر عطا فرمائیں بڑا نازک تے اکھا جے دورے دشمنان آل محمد دا خاتمہ ہوئے شیعان علی اچ مولا اتحاد و اتفاق فرمائے بانیان مجلس دیئے سال دی مینت لنگر نیاز ماہ حسین دی قبول فرما امام زمانہ علیہ السلام دا ظہور ہوئے سعادات دے بیڑے آباد ہوئے اجازت ہے میرے مہربانوں نوکری بادشاہ مندی شروع کران علی ولی کے فضائل کہاں کہاں لکھوں بڑی مہربان علی ولی کے فضائل کہاں کہاں لکھوں دل و دماغ کی یاروں دکان چھوٹی ہے ماشاءاللہ کیا بات ہے علی ولی کے فضائل کہاں کہاں لکھوں دل و دماغ کی یاروں دکان چھوٹی ہے اور علی کا ذکر بیان ہوگا کیسے ثاقب سے علی کا ذکر بڑا ہے زبان چھوٹی ہے کیا بات ہے علی علیہ بیٹھے ہو تو اڑی نظر چلو اتنی سونی تو سنداد دیتی ہے ایک اور بابا جی ربائی یاد آگی چلو یہ سنائی میں خاروں میں خار جان دے ہوں کنڈے خاروں میں ولایت کی کلی ڈھونڈ رہے ہو بڑی مرد اچھا میں اتفاق آکھاں حادثہ آکھاں بھائی جدہ ہی میں ہمیں اسے ٹائم دیں کتنی ہی میں سے پڑھی ہیں نہیں ٹائم ہوندہ ہے خاروں میں ولایت کی کلی ڈھونڈ رہے ہو پوری پڑھ کے نوک میں نوک اچھا جی میں آگ سوڑ من پڑھن تو دیو خاروں میں ولایت کی کلی ڈھونڈ رہے ہو جنت کی سقیفہ میں گلی ڈھونڈ رہے ہو میں بسم اللہ کروں انشاءاللہ جی اوپر اے لطفوں دے تکاوٹی لے جنت کی سقیفہ میں گلی ڈھونڈ رہے ہو ملنا ہے اگر اس سے تو معراج پہ جاؤ تم لوگ کتابوں میں علی ڈھونڈ رہے بڑی مرمی اجازت ہے جناب آہ
اعوذ باللہ من الشیطان الرجیم بسم اللہ الرحمن الرحیم صلوات والعاقبۃ للمتقین والجنۃ للمأوی ادین الصلاۃ والسلام سید الانبیاء والمرسلین شفیع المذنبین اب القاسم محمد صلوات والا وسیع خلیفہ اوتہی وابن اموی وبا ورسے علم علم الاولین والاو خیرین یا المجلین صدیق اکبر فاروق اعظم امیر المومنین صلوات و سلام دے باب دے آج بڑی تھکی تھکی تے مٹھی مٹھی صلوات پر پڑھ دیو خطبہ ختم انجے میرا اپنا موڈ ہے بابا جی اگر ناراض نہ ہو تو پنجابی دیاں میں 2 17 سناواں ربائی قرآن سرکار امام حسن علیہ السلام دا میں چھوٹا جا تعارف میں گناہ گار جا بننا میری کیا اوقات قرآن قرآن تھوڑا جا نا حوصلہ افزائی کرنی آنکھو نا واہ واہ قرآن قرآن بڑا کوئی ہے منظوری والا بارگاہ ہے کوئی ٹائم ہوندے نے وقت ہون تے سارے بارگاہ منظوری والے ہوندے ہیں گل تو ساری عقیدت دی زمین نال وال ڈو بویا ہے پی زوریت عمران نال بولنا نہیں ذکر بتول دے پتر دا قرآن قرآن لباس سونے دا فردوسی دی جاگیرے
ਮਿਹਰਬਾਨੀ ਫਰਦਾਉ ਸੇਂਦੀ ਜਾਗੀਰੇ ਇੰਦਾ ਪਿਓ ਹੈਦਰ ਤੇ ਮਾਜ਼ਾਰਾ ਸ਼ਬੀਰ ਤੇ ਗਾਜ਼ੀ ਵੀ ਇੰਦਾ ਪਿਓ ਹੈਦਰ ਮਾਂ ਸੈਯਦਾ ਸ਼ਬੀਰ ਤੇ ਗਾਜ਼ੀ ਵੀਰ ਸ਼ਬੀਰ ਤੇ ਗਾਜ਼ੀ ਸੁਬਹ ਦੀ ਬਾਬਾ ਜੀ ਸਿਰਫ ਮੈਂ ਨਾਸ਼ਤਾ ਕੀਤਾ ਹੋਇਆ ਤੇ ਹੈ ਜੀ ਜਿੱਦਾਂ ਹੀ ਮੈਂ ਇੱਥੇ ਆਉਂਦਾ ਮੈਂ ਆਉਂਦਾ ਭੁੱਖੇ ਹੀ ਬਾਅਦ ਇੱਥੋਂ ਲੰਗਰ ਕਰਕੇ ਚਲਾ ਜਾਂਦਾ ਸ਼ਬੀਰ ਤੇ ਗਾਜ਼ੀ ਵੀਰ ਔਖੀ ਡਿਊਟੀ ਹੈ ਬੰਦੇ ਤਾਂ ਸਮਝਦੇ ਨੇ ਬਸ ਜ਼ਾਕਰ ਭੱਜੇ ਹੋਣ ਪੈਸੇ ਪਿੱਛੇ ਕੁਰਾਨ ਦੀ ਕਸਮੇ ਇਹ ਜ਼ਿਕਰ ਨਾਲ ਸਾਡੀ ਬਹਾਰ ਹੈ ਇਹ ਆਲੇ ਮੁਹੰਮਦ ਆਪ ਹੀ ਵਾਰਿਸ ਹਨ ਵਰਨਾ ਇਨਸਾਨ ਦੇ ਬਸ ਤੋਂ ਬਾਹਰ ਹੈ ਪਾ ਬਈ ਸੁਬਹ ਕਿੱਥੇ ਆ ਅਤੇ ਸ਼ਾਮੀ ਕਿੱਥੇ ਆ ਅਤੇ ਦੁਪਹਿਰੀ ਕਿੱਥੇ ਆ ਸ਼ਬੀਰ ਜੀ ਇੱਥੋਂ ਹੀ ਸਭ ਕੁਛ ਮਿਲਦਾ ਹੈ ਸ਼ਬੀਰ ਤੇ ਗਾਜ਼ੀ ਤੁਸੀਂ ਲੰਗਰ ਕੀਤਾ ਹੋਇਆ ਥੋੜ੍ਹਾ ਜਿਹਾ ਮੇਰੇ ਨਾਲ ਬੋਲਿਆ ਬਾਈ ਸ਼ਬੀਰ ਤੇ ਗਾਜ਼ੀ ਵੀਰ ਸ਼ਹਿਰਾਜ਼ਾਈ ਦੇ ਹੱਥ ਵਿੱਚ ਸਾਕਿਬ ਲਿਖੀ ਹੈ ਖਾਲਕ ਨੇ ਕੁੱਲ ਤਕਦੀਰ ਜਿਹੜਾ ਮਰਦ ਨੂੰ ਔਰਤ ਕਰ ਸੰਗਦਾ ਹੈ ਉਹਨੂੰ ਆਦਿਨ ਹਸਾਨ ਅਮੀਰ ਮਿਹਰਬਾਨੀ ਕਾਲਾ ਜੀ ਮੈਂ ਬਿਸਮਿਲ੍ਲਾ ਕਰਾਂ ਬਹੁਤ ਮਿਹਰਬਾਨੀ ਬਸ ਇਤਨਾ ਹੀ ਮੈਂ ਚਾਹੁੰਦਾ ਸੱਲਾ ਕੀਤਾ ਮਿਜ਼ਾਜ ਮਿਲ ਗਏ ਮਹੀਨਾ ਚੰਗਾ ਹੈ ਕਿਹੜਾ ਮਹੀਨਾ ਬਾਈ ਰਬੀਅਲ ਵਾਲਾ ਬਸ ਮੈਂ ਇਸ ਮਹੀਨੇ ਦੀ ਮੁਨਾਸਬਤ ਦੇ ਨਾਲ ਜਨਾਬ ਨੂੰ ਨਾਤ ਸੁਣਾਉਂ ਤੇ ਬੜੀ ਕਮਾਲ ਨਾਤ ਰੁਤਬਾ ਏ ਖਤਮ ਰਸੂਲ ਮੈਨੇ ਸੁਣਾਉਣਾ ਕਿਆ ਹੈ ਹੋਵੇ ਮੰਨਣ ਵਾਲਾ ਤਾਂ ਬੋਲੇ ਨਹੀਂ ਰੁਤਬਾ ਏ ਖਤਮ ਰਸੂਲ ਮੈਨੇ ਸੁਣਾਉਣਾ ਕਿਆ ਹੈ ਰੱਬ ਕੋ ਮਾਲੂਮ ਹੈ ਸ਼ਬੀਰ ਕਾ ਨਾਨਾ ਕਿਆ ਹੈ ਮਿਹਰਬਾਨੀ ਜੀ ਕਿਆ ਬਾਤ ਹੈ ਰੱਬ ਕੋ ਮਾਲੂਮ ਹੈ ਸ਼ਬੀਰ ਕਾ ਨਾਨਾ ਕਿਆ ਹੈ ਔਰ ਜਿਸ ਕੋ ਖਾਕ ਬਣਿਆ ਕਬੇ ਕਲਮਾ ਨਾ ਪੜਿਆ ਨਿਕਾਹ ਪੜਿਆ ਅਲੀ ਦੇ ਬਾਬੇ ਕਲਮਾ ਨਾ ਪੜਿਆ ਰੱਬ ਕੋ ਮਾਲੂਮ ਹੈ ਸ਼ਬੀਰ ਕਾ ਚਿੱਟ ਆਈਏ ਕੋਈ ਕਸੀਦਾ ਹੀ ਹੋਣਾ ਆਹ ਵੇਖ ਮੈਨੂੰ ਪਤਾ ਲੱਗ ਗਿਆ ਕਸੀਦੇ ਹੀ ਮੈਂ ਬੜੇ ਕਸੀਦੇ ਸੁਣਿਆ ਸਾ ਤਾਂ ਰੱਜ ਕੇ ਸੁਣਿਆ ਸਾ ਰੱਬ ਕੋ ਮਾਲੂਮ ਹੈ ਸ਼ਬੀਰ ਕਾ ਨਾਨਾ ਕਿਆ ਹੈ ਔਰ ਜਿਸ ਕੋ ਖਾ ਖਾ ਕੇ ਮੁਹੰਮਦ ਸਾ ਨਬੀ ਪਲਤਾ ਰਹਾ ਮਿਹਰਬਾਨੀ ਯਾਰ ਕਿਆ ਬਾਤ ਹੈ ਰੱਬ ਕੋ ਮਾਲੂਮ ਹੈ ਸ਼ਬੀਰ ਕਾ ਨਾਨਾ ਕਿਆ ਹੈ ਜਿਸ ਕੋ ਖਾ ਖਾ ਕੇ ਮੁਹੰਮਦ ਸਾ ਨਬੀ ਪਲਤਾ ਰਹਾ ਤੂੰ ਕਭੀ ਸੋਚ ਕੇ ਇਮਰਾਨ ਕਾ ਖਾਨਾ ਕਿਆ ਹੈ ਸਲਾਮ ਉਸ ਪਰ ਕਿ ਜਿਸ ਕੇ ਘਰ ਨਾ ਆਟਾ ਥਾ ਨਾ ਦਾਨੇ ਥੇ ਨਾ ਪਾਣੀ ਥਾ ਨਾ ਖਾਨਾ ਥਾ ਨਾ ਬਿਸਤਰ ਥਾ ਨਾ ਮੰਜੀ ਥੀ ਨਾ ਪੀੜੀ ਥੀ ਮੈਂ ਕੋਈ ਮਜ਼ਾਕ ਨਹੀਂ ਕਰ ਰਿਹਾ ਦੁਨੀਆ ਦੇ ਨਾਲ ਮਿੰਬਰ ਹੁਸੈਨ ਤੇ ਖੜਾ ਇਹ ਕਾਇਨਾਤ ਦੇ ਰਸੂਲ ਦੀ ਮੇਰੇ ਦੋਸਤ ਮੇਰਾ ਮਿਹਰਬਾਨ ਇਹ ਸ਼ਾਨ ਨਹੀਂ ਇਹ ਤਾਂ ਹੋਈ ਨੇ ਮਾਸੂਮ ਹੈ ਅੱਲਾ ਪਿਆ ਫਰਮਾਇਦਾ ਮੇਰਾ ਸੋਹਣਾ ਤੂੰ ਨਾ ਹੋਇਆ ਮੈਂ ਕਈ ਸ਼ਹਿ ਨਾ ਬਣਾਵਾਂ ਜਿਸ ਕੀ ਜੁੱਤੀ ਹੋ ਅਰਸ਼ ਆਜ਼ਮ ਪਰ ਜਿਸ ਕੀ ਜੁੱਤੀ ਹੋ ਅਰਸ਼ ਆਜ਼ਮ ਪਰ ਵੋ ਬੁਲੰਦੀ ਮੇਂ ਆਪ ਕਿਆ ਹੋਗਾ ਸਿਰ ਹਲਾ ਛੁੜਿਆ ਯਾਰ ਵੋ ਬੁਲੰਦੀ ਮੇਂ ਆਪ ਕਿਆ ਹੋਗਾ ਜਿਸ ਕੀ ਬੇਟੀ ਬਤੂਲ ਜੈਸੀ ਹੋ ਕਿਆ ਖਬਰ ਐਸਾ ਬਾਪ ਕਿਆ ਹੋ ਐਲੇ ਸੁਨਤ ਬਾਈਆਂ ਦੇ ਇੱਕ
ਨਾਥ ਖਾਨ ਹੈ ਛੋਟਾ ਜਿਹਾ, ਮੈਂ ਤਾਂ ਨਾਂ ਨਹੀਂ ਪਤਾ ਵੀ ਨਾਂ ਉਹਦਾ ਕੀ ਹੈ। ਫੇਸਬੁੱਕ 'ਤੇ ਪਿਛਲੇ ਦਿਹਾੜੇ 'ਚ ਮੈਂ ਉਹ ਸੁਣਦਾ, ਬੜਾ ਸੁਰੀਲਾ ਜਿਹਾ ਬੱਚਾ ਹੈ। ਉਸ ਦੋ ਲਾਈਨਾਂ ਬਾਬਾ ਜੀ ਪੜ੍ਹੀਆਂ ਅਤੇ ਬੜੀਆਂ ਕਮਾਲ ਪੜ੍ਹੀਆਂ ਸਰ, ਸੁਰੀਲਾ ਛੋਰ ਆਈ। ਉਹ ਪਹਿਲੀਆਂ ਦੋ ਸਤਰਾਂ ਮੈਂ ਉਸ ਦੀਆਂ ਜਨਾਬ ਦੇ ਸਾਹਮਣੇ ਪੇਸ਼ ਕਰੇ ਸਾਂ ਅਤੇ ਅਗਲੀਆਂ ਸਤਰਾਂ ਵੱਧ ਮੈਂ ਆਪ ਲਿਖਵਾਈਆਂ। ਅੱਜ ਪਤਾ ਲੱਗਦਾ ਹੈ ਵੀ ਕਿਤਨਾ ਕੁ ਤੁਸੀਂ ਮੇਰੇ ਨਾਲ ਸਫ਼ਰ ਕਰਦੇ ਹੋ। ਮੇਰਾ ਵੈਸੇ ਦਿਲ ਹੈ ਵੀ ਹੱਥ ਚਵਾ ਕੇ ਸਾਰਾ ਪਿੰਡਾਲ ਉਡਾ ਕੇ ਸਿੱਧਾ ਜਹਾਜ਼ 'ਚ ਬਹਾਵਾਂ ਅਤੇ ਸਿੱਧਾ ਮੱਕੇ 'ਚ ਲੈਵਾਂ ਜਾਂ ਮੱਕੇ ਤੋਂ ਬਾਅਦ ਮਦੀਨੇ। ਇਹ ਪਹਿਲੀ ਲੈਣ 'ਤੇ ਪਤਾ ਲੱਗ ਪੈਂਦਾ ਵੀ ਕਿਤਨੇ ਕੁ ਤੁਸੀਂ ਮੇਰੇ ਨਾਲ ਸਫ਼ਰ ਕਰੇ ਸੋ। ਖਾਲੀ ਨਮੋੜੀ ਆਖੋ ਨਾ ਸੁਭਾਨ ਅੱਲਾ, ਖਾਲੀ ਨਮੋੜੀ ਬਾਦ ਸਾਈਆਂ। ਖਾਲੀ ਨਮੋੜੀ ਨਾਥ ਖਾਨ ਤਾਂ ਮੈਂ ਬਾਬਾ ਜੀ ਬੜਾ ਵੱਡਾ ਰਿਹਾ। ਅੱਜ ਵੀ ਮੇਰੇ ਕੋਲ ਬੜੇ ਬੜੇ ਕੱਪ ਮੌਜੂਦ ਨੇ ਜਿਹੜੇ ਮੈਂ ਪੂਰੇ ਆਪਣੇ ਡਿਵੀਜ਼ਨ ਫਸਟ ਆਇਆ ਸੀ। ਖਾਲੀ ਨਮੋੜੀ ਬਾਦ ਸਾਈਆਂ, ਜਗ ਛੱਡ ਕੇ ਸਾਰਾ ਤੇਰੇ ਦਰ ਤੇ ਆ। ਕਿਆ ਬਾਦਸ਼ਾਹ ਜੀ ਅੱਬਾ ਮਿਹਰਬਾਨੀ। ਖਾਲੀ ਨਮੋੜੀ ਮੋੜੀ, ਖਾਲੀ ਨਮੋੜੀ ਬਾਦ ਸਾਈਆਂ, ਜਗ ਛੱਡ ਕੇ ਸਾਰਾ ਤੇਰੇ ਦਰ ਤੇ ਆ। ਬਸ ਮੈਂ ਇਤਨੇ ਖੁਦਾ ਦੀ ਕਿਸਮ ਚਾਹੁੰਦਾ ਸੀ, ਮੈਨੂੰ ਦੁਆ ਮਿਲ ਗਈ। ਫਿਰ ਸੁਣੋ ਬਾਈ ਇਹ ਕਹਿ ਪੜ੍ਹੀਏ, ਅਹਿਲ ਸੁਨਤ ਦਾ ਬੱਚਾ ਹੀ ਤਾਂ ਕਮਾਲ ਪੜਿਆ ਸੀ। ਖਾਲੀ ਨਮੋੜੀ ਬਾਦ ਸਾਈਆਂ, ਜਗ ਛੱਡ ਕੇ ਸਾਰਾ ਤੇਰੇ ਦਰ ਤੇ ਆ। ਇਹ ਦੋ ਸਤਰਾਂ ਉਸ ਪੜੀਆਂ ਅੱਗੋਂ ਮੈਂ ਲਿਖਾਇਆ ਹੈ। ਜਿਹੜੇ ਸ਼ੀਆ ਬੈਠੇ ਹੋ, ਸੁਨੀ ਬੈਠੇ ਹੋ, ਜੋ ਕੁਛ ਮੈਂ ਲਿਖਾਇਆ ਜਨਾਬ ਦੇ ਸਾਹਮਣੇ ਪੇਸ਼ ਪਿਆ ਕਰੇ ਨਾ। ਬੇਮਿਸਲ ਰੱਬ ਨੇ, ਬੇਮਿਸਲ ਰੱਬ ਨੇ ਕਿਹੜੇ ਬੇਮਿਸਾਲੇ, ਸੁਣੀ ਬੇਮਿਸਲ ਰੱਬ ਨੇ ਕਿਹੜੇ ਬੇਮਿਸਾਲੇ, ਜਗ ਤੇ ਬਣਾਏ ਜ਼ਾਰਾ ਦਿਲਾ। ਮੈਂ ਬਿਸਮਿਲ੍ਲਾ ਕਰਾਂ, ਬੜੀ ਮਿਹਰਬਾਨੀ। ਨਾਥ ਦਾ ਕੋਈ ਮਜ਼ਾ ਆਇਆ ਹੈ? ਬੇਮਿਸਲ ਰੱਬ ਨੇ ਕਿਹੜੇ ਬੇਮਿਸਾਲੇ, ਜਗ ਤੇ ਬਣਾਏ ਜ਼ਾਰਾ ਦਿਲਾ। ਜਗ ਤੇ ਬਣਾਏ ਸੈਯਦ ਆਦੇ ਲਾਲ, ਇਹ ਸਾਰੇ ਮੁਹੰਮਦ ਹਨ, ਇਹ ਸਾਰੇ ਅਲੀ ਹਨ, ਇਹਨਾਂ ਵਿੱਚ ਕੋਈ ਤਜ਼ਾਦ ਨਹੀਂ। ਇਹ ਸਾਰੇ ਮਾਸੂਮ ਹਨ, ਮਗਰ ਕਿਰਦਾਰ ਕਿਆ ਹੈ? ਬਤੂਲ ਦੀ ਜੋੜੀ ਦਾ ਤਾਰੋ ਪਿਆ ਕਰੇ ਨਾ। ਦੋਵੇਂ ਵਲੀ ਹਨ, ਦੋਵੇਂ ਇਮਾਮ ਰੱਬ ਦਾ ਕਲਾਮ। ਯੂਸਫ ਤੂੰ ਵੱਧ ਕੇ, ਯੂਸਫ ਤੂੰ ਵੱਧ ਕੇ
اوسنو جمال کم سب خدا دے انا سبا جس شیر واسطے اے میں قصیدہ پڑھے وہ بڑا وکھرا جا نویکلا جا نبی عرشاں تے گئے ہیں معراج دی رات اگو پردہ لگا ہویا اے میں ویکھنا بھائی ایک لمحہ تو لگایا نہ پہ کر دو بڑیاں گلاں ہوئیاں راز و نیاز دیاں مگر شاعر نے قلم چاہیے اس آخر بابا جی گل ہو رہی جس واسطے کائنات رسول عرشاں تے اللہ بلوایا میں کہ کیڑی گل جویں بھائی نے لکھی ہے سنا دیواں اے گل سن لے سارا زمانہ معراج دا جگ تے بہانہ عرشاں تے حیدر دا خود ذوالجلال پڑھیا نکائے زارا دنا کوئی موڈ ہے قصیدے تو میں تو کھلو ہیں آتوارے واسطے کوئی ٹائم ہے کوئی مسئلہ شسرہ تو نہیں آج چلو بندے چنگے ہوئے ہوں جڑے چنگی ہیں گلنک کریں بھامے ذاکر ہوں بھامے ادادار ہوں سچے ہیں ممبر ہے تو کھری ہیں گلنک موٹر وے بن گئی بن مجھے تم یہ سڑکن تھی بدے رہے ہیں وہ تو کیڑا سا کوئی بیٹھ گھر کے سہمین ہوں جاتا ہے لو جی قصیدہ میں سناون لگا بڑا کمال دا بلکہ میں صلاح دے رہے بندیاں نوں تواڈی طرفوں سارے جتنے آئے بیٹھے وکیل بن کے انہاں نال پیار کر جنہاں نال اللہ کریندا ہے صلاح دے ماں بھائی بالکل نواں قصیدہ تے یادگار قصیدہ آہ